जो है बात शुरू कर रहे हैं। सूरह फुरकान दी का तिलावत कर लगा। मैं तो वो मौजू चला वहां पांच दिहाड़े, मगर हम बानी मजलिस की ख्वाहिश है, फरमाइश है, एक मजलिस सुनी इस मैं करूँ पिंडी तो आदे पढ़ो तो अला क्या इरादा है। हूँ तो पता लग पे जो क्या पढ़ने पहले दस चोड़ा ई आयत तो शाह नजफ मौला दी मंगी हुई दुआ का जिक्र है। अल्लाह दे वल्लज़ीन यकूलूना रब्बाना हब लना मिन अज़वाजना व ज़ुर्रियातना कुर्रता आयुनिम व जअलना लिल मुत्तकीना इमामा। छेकड़ी कतार आ रही हो लिसान उल्लाह अपने अल्लाह को बैठा दे। आसान लफ्ज है अली जली कनु बैठा मंगदे भी आसान करा फर्शी अली अर्शी अली कनु बैठा मंगदे अजनी मार के को समझ नहीं आई ता जाहिर अली गायब अली कनु बैठा मंगदे अजानी राह गए ता बंदा अली माबूद अली कौन बैठा मंगदे ते जे अजानी कहीं को पल्ले नहीं पई तई समय जो मैडा अली अपने अली कौन बैठा मंगदे। बाजू पिछले माले आ रहे हो ठीक हो मंगता क्या बैठे रब्बाना हबलना मिन अज़वाजना व ज़ुर्रियातना कुर्रत आयुनिन अली बैठा दे मेरा अल्लाह बीवियां दे मामले च ते पुत्रां दे मामले च मेरिया अखी ठडियां रखी। हाँ ये तमाशाइया नाल मैं कदे खिताब नहीं किया थे अज ही ना खरीदार नाल है क्या बैठा दे अमीर हुसैन मेरा मौला हब लना मिन अज़वाज जना बीविया के मामले ज़ुर्रिया देना औलाद के मामले कुर्रा तायुन अखियां दी ठंडक अता करें मेरी कोई बीवी नूह की बीवी जैसी ना होवे मेरी कोई जौजा लूत की बीवी जैसी ना होवे वज अल्लाह लिल मुत्तकीना इमामा ते साकू मुत्तकियां दा इमाम रखी। आयत नादर हुसैन लथी जडा लथी तो मैं आलम अरवाह चाहूँ मैं आख मेरे मौला अली आखे सक मुत्तकीन दा इमाम रखे और मेरी रूह परवाज किया। कायनात दे जितने मजहब मिलत हैं हर दे कोल गया एक फिरका मैं को लद्दे जेड़े अजान दे गुलदस्ते ते खड़ के ही हकला खड़े देंदे अशहदु अन्ना अमीर अल मोमिनीन व इमाम अल मुत्तकीन। समझ आती भैया बाबा गल बस आयत इतनी आई खुर्शीद अब्बास तर्जमा मुक गए गाल खत्म। हुण मैं देखी अल्लाह पुत्रां वास्ते
ਜਾਫਰ ਹੁਸੈਨਾ ਬਾਦਸ਼ਾਹ ਸਫਦਰ ਬੈਠਾ ਮੰਗਦੇ ਅੱਖੀ ਦੀ ਠੰਡਕ ਤੇ ਲਫ਼ਜ਼ ਇਸਤੇਮਾਲ ਕੀਤੇ ਕੁਰਰਤ ਆਯੁਨ ਐਨ ਹਿਕ ਅੱਖ ਇਹ ਆਯੁਨ ਜਮਾ ਕਿਲਾ ਤੇ ਵਨ ਮਰਜ਼ੀ ਦੇ ਆਲਮ ਕੋਲ ਪੁੱਛ ਗਈ ਨੇ ਅਫਉਲ ਦੇ ਵਜ਼ਨ ਤੇ ਇਹ ਜਮਾ ਕਿਲਾ ਤੇ ਜਮਾ ਕਿਲਾ ਤੇ ਡਾਹ ਤੇ ਬੋਲੀਂਦੀ ਹੈ ਯਾਰਾਂ ਤੇ ਨਹੀਂ ਬੋਲ ਸਕੀਂਦੀ ਅਗਰ ਅਲੀ ਆਖੇ ਨਾ ਕੁਰਰਤ ਉਯੂਨ ਮੈਂ ਐਤ ਪੜ੍ਹਾ ਹੀ ਨਾ ਹਾਂ ਉਹ ਆਦੇ ਕੁਰਰਤ ਆਯੁਨ ਉਹ ਪੁੱਤਰ ਦੇ ਜਿਹੜਾ ਡਾਹ ਅੱਖੀਂ ਦੀ ਠੰਡਕ ਹੋਵੇ ਆਯਨ ਚੁੱਕ ਜਮਾ ਕਿਲਾ ਤੇ ਡਾਹ ਤੇ ਬੋਲੀਂਦੀ ਹੈ ਹੁਣ ਡਾਹ ਅੱਖੀਂ ਦੀ ਠੰਡਕ ਮੈਨੂੰ ਪਤਾ ਨਹੀਂ ਜੋ ਇਹ ਖਾਦਮ ਮੇਰੇ ਸਾਹਮਣੇ ਤਮਾਸ਼ਾਈ ਕਿਤਨੇ ਬਹਾ ਹੈ ਤੇ ਖਰੀਦਾਰ ਕਿਤਨੇ ਮੇਰੇ ਦੇਖੀ ਮੇਰੇ ਨਾਲ ਸੋਜੀ ਬਣੋ ਮੈਂ ਮੌਲਾ ਹਸਨ ਨਾਲ ਗਾਲ ਕਰਨੀ ਹੈ ਸ਼ਹਿਨਸ਼ਾਹ ਤੇਰੀ ਜੁੱਤੀ ਦੇ ਤੱਲੇ ਨਾਲ ਲੱਗੀ ਹੋਈ ਖਾਕ ਦੇ ਜ਼ਰੇ ਦੀ ਬੁਲੰਦੀ ਦਾ ਮੈਂ ਕੋਈ ਇਲਮ ਨਹੀਂ ਜੋ ਕਿਤਨੀ ਬੁਲੰਦੇ ਤੇਰੀ ਉਹ ਇੱਜ਼ਤ ਹੈ ਮਗਰ ਈ ਆਇਆ ਤੇ ਚਲੀ ਤੈ ਕੋ ਨਹੀਂ ਮੰਗਿਆ ਕਿਉਂਕਿ ਇੱਕ ਬੁੱਤ ਤੇ ਹੁੰਦੇ ਡੂ ਅੱਖੀਂ ਤੇ ਅਲੀ ਆਦੇ ਉਹ ਪੁੱਤਰ ਨੇ ਜਿਹੜਾ ਡਾਹ ਅੱਖੀਂ ਦੀ ਠੰਡਕ ਹੋਵੇ ਤੂੰ ਮੁਹੰਮਦ ਦੀਆਂ ਅੱਖੀਂ ਦੀ ਠੰਡਕ ਹੈ ਅਲੀ ਦੀਆਂ ਅੱਖੀਂ ਦੀ ਠੰਡਕ ਹੈ ਬਤੂਲ ਦੀਆਂ ਅੱਖੀਂ ਦੀ ਠੰਡਕ ਹੈ ਇਹ ਅੰਤਰਾਏ ਅੱਖੀਂ ਅੰਛੀ ਤੇ ਅਲੀ ਡਾਹ ਅੱਖੀਂ ਬੈਠਾ ਮੰਗਦੇ ਹੁਣ ਮੈਨੂੰ ਨਹੀਂ ਪਤਾ ਕਿਆ ਬੈਠੇ ਸੁਣਦੇ ਹੋ ਜੰਗਲ ਚਾਂ ਜਾਂ ਆਬਾਦੀ ਤਾਂ ਸ਼ਹਿਨਸ਼ਾਹ ਕਰਬਲਾ ਤੇਰੇ ਮਿਜ਼ਾਜ ਦਾ ਨਾਂ ਮਸ਼ੀਅਤ ਯਾ ਅਰਸ਼ ਤੇ ਉਹ ਬੇਨਿਆਜ਼ ਹੈ ਯਾ ਮਖਲੂਕ ਹੈ ਤੂੰ ਬੇਨਿਆਜ਼ ਹੈ ਮੇਰਾ ਸਮਦੀਅਤ ਮਾਬ ਮੌਲਾ ਇੱਥਾਂ ਅਲੀ ਤੈ ਕੋਈ ਨਹੀਂ ਮੰਗਿਆ ਕਿਉਂਕਿ ਤੂੰ ਰਸੂਲ ਦੀਆਂ ਅੱਖੀਂ ਦੀ ਠੰਡਕ ਅਲੀ ਦੀਆਂ ਅੱਖੀਂ ਦੀ ਠੰਡਕ ਬਤੂਲ ਦੀਆਂ ਅੱਖੀਂ ਦੀ ਠੰਡਕ ਹਸਨ ਦੀਆਂ ਅੱਖੀਂ ਦੀ ਠੰਡਕ ਇਹ ਹਨ ਚਾਰ ਅੱਖੀਂ ਅੱਠ ਜੇ ਕੋਈ ਕਮਜ਼ੋਰ ਮੇਦੇ ਵਾਲਾ ਹੈ ਤਾਂ ਕੰਮ ਦਾ ਬਹਾਨਾ ਬਣਾ ਕੇ ਫੁੱਟਾ ਖਾਵੇ ਪੂਰੀ ਕਾਇਨਾਤ ਵਿੱਚ ਗੋਲ ਉਹ ਕੱਲਾ ਅੱਬਾਸ ਹੈ ਜਿਹੜਾ ਡਾਹ ਅੱਖੀਂ ਦੀ ਠੰਡਕ ਹੈ ਪਿਛਲੇ ਮਾਰ ਕਾ ਸਮਝ ਆਈਏ ਫਕਤ ਅਲਮਾਲ ਹੈ ਜਿਹੜਾ ਡਾਹ ਅੱਖੀਂ ਦੀ ਠੰਡਕ ਹਾਂ ਹੁਣ ਤਾਂ ਹਰ ਕਿਸੇ ਨੂੰ ਪਤਾ ਲੱਗ ਗਿਆ ਜੇ ਮੈਂ ਕੋਈ ਕਿਆ ਆ ਕੇ ਪੜ੍ਹਨ ਕਿਤੇ ਅਤੇ ਇਹ ਵਾਸਤੇ ਗੁਰਮੀਰ ਸਿੰਘ ਜ਼ਰੂਰੀ ਹੈ ਜੋ ਇਹ ਸ਼ਹਿਨਸ਼ਾਹ ਦੇ ਬਾਰੇ 'ਚ ਕੌਮ ਕੋ ਦਸੀਜੇ ਅਕਸਰ ਲੋਕ ਇਹ ਵਾਸਤੇ ਅੱਬਾਸ ਦੀ ਇੱਜ਼ਤ ਕਰਨ ਅਲੀ ਦਾ ਪੁੱਤਰ ਹੈ ਹਸਨ ਹੁਸੈਨ ਦਾ ਭਰਾ ਹੈ ਨਹੀਂ ਇਹ ਇੱਜ਼ਤ ਅੱਬਾਸ ਦਾ ਜ਼ਾਤੀ ਹੱਕ ਹੈ ਜੀ ਹਾਂ ਹਾਂ ਇਵੇਂ ਚੰਦ ਇੱਕ ਤਸਵਰ ਤਸਵੀਰਾਂ ਤੁਹਾਡੇ ਤਸਵਰ ਕਦੇ ਚ ਰੱਖਾਂ ਬਸ ਉਹਦੀ ਰੋਸ਼ਨੀ ਸਫ਼ਰ ਕਰੇ ਦੇ ਰਹਾ ਹੈ ਆਪ ਮੈਨੂੰ ਦੇਖੀ ਅਖਿਰ ਤੇਰੇ ਚੌਥੇ ਇਮਾਮ ਜੋ ਫਰਮਾਏ ਜੇ ਅੱਲਾਹ ਕੋ ਤੇਰਵਾਂ ਇਮਾਮ ਬਣਾਉਣਾ ਮਕਸੂਦ ਹੋਵੇ ਹਾਂ ਤਾਂ ਮੇਰੇ ਚਾਚੇ ਅੱਬਾਸ ਦੇ ਸਿਵਾ ਕੋਈ ਨਾ ਹੁੰਦਾ ਇਹਦਾ ਮਤਲਬ ਹੈ ਇਮਾਮਤ ਵਾਸਤੇ ਜਿਹੜੀਆਂ ਸ਼ਰਤਾਂ ਦੀ ਲੋੜ ਹੈ ਉਹ ਅੱਬਾਸ 'ਚ ਹਨ ਮਗਰ ਅੱਲਾਹ ਕੋਈ ਚਾਹੀਦੇ ਬਾਰਾਂ ਹਨ ਇਹ ਹੁਣ ਕਈ ਦਫ਼ਤਰ ਦੀ ਤਰਫੋਂ ਅਖਬਾਰ ਵਿੱਚ ਇਸ਼ਤਿਹਾਰ ਛਪਦੇ ਵੀ ਫਲਾਣੀ ਅਸਾਮੀ ਕੀਤੇ 20 ਬੰਦੇ ਲੋੜ ਹਨ ਮਾਸਟਰ ਦੀ ਡਿਗਰੀ ਹੋਵੇ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਹੋਵੇ 2 ਸਾਲ ਦਾ ਤਜਰਬਾ ਹੋਵੇ ਬੰਦੇ ਲੱਗੇ ਗਏ 40
ਰੱਖਣੇ ਤਾਂ ਨਾਦਰ ਸੈਨਾ 20 ਹੀ ਨੇ, ਉਹ ਜਿਹੜੇ 20 ਖਾਲੀ ਆਏ ਨੇ ਉਹ ਨਾ ਇਹਲੀ ਦੀ ਵਜ੍ਹਾ ਤੋਂ ਖਾਲੀ ਨਹੀਂ ਆਏ, ਗਵਰਨਮੈਂਟ ਕੋਲ ਉੜੀਂਦੇ 20 ਹਨ। ਇਵੇਂ ਅੱਬਾਸ ਜੋ ਇਮਾਮ ਨਹੀਂ ਬਣਿਆ ਇਹਦਾ ਇਹ ਮਤਲਬ ਨਹੀਂ ਜੋ ਇਮਾਮ ਬਣਨ ਦੇ ਕਾਬਿਲ ਨਾ। ਅੱਲਾ ਕੋ ਚਾਹੀਦੇ ਬਾਰਾਂ, ਚੂੰਕਿ ਇਹਦੇ ਸਲਾਹੀਅਤਾਂ ਹਨ, ਬਾਰਾਂ ਦਾ ਬਾਰਾਂ ਕੋ ਆਖਿਸ ਬਣ ਸਕਦਾ ਹਾਂ ਇਮਾਮ, ਤੁਹਾਡੇ ਇਹਤਰਾਮ ਵਿੱਚ ਨਹੀਂ ਬਣਿਆ। ਹੁਣ ਸਾਰੇ ਆਪਣੇ ਇਖਤਿਆਰ ਦੀਆਂ ਚਾਬੀਆਂ ਅੱਬਾਸ ਦੀ ਤੱਲੀ 'ਤੇ ਰੱਖੋ। ਬੈਠੇ ਲੱਗ ਗਏ ਹੋ ਜੀ, ਉਹ ਜਿਹਦੇ ਤਰ੍ਹਾਂ ਦਿਲ ਕਰੇ। ਹਾਂ ਇਹ ਬਾਲ ਹੀ ਮੇਰੀ ਕੌਮ ਦੇ ਇੱਕ ਗਾਲ ਕੋ ਜਾਣਦੇ, ਲੇਕਿਨ ਉਹਦੇ ਪਿੱਛੋਂ ਇੱਲਤ ਕਿਆ ਹੈ ਕਿ ਹਰ ਆਲਮ ਹੀ ਨਹੀਂ ਜਾਣਦਾ। ਦੋ ਮਿਸਾਲਾਂ ਵਿਦਾ ਵਿਚੜਾ ਅਤੇ ਦੋਵੇਂ ਹੈਰਾਨ ਕੌਣ ਨੇ, ਇੱਕ ਹਸਨੈਨ ਦੀ ਅਤੇ ਇੱਕ ਅਲਮਾ ਆਲੇ ਦੀ। ਰਸੂਲ ਫਰਮਾਉਂਦੇ ਇਨਲ ਹਸਨ ਵਲ ਹੁਸੈਨ ਇਬਨਾ ਯਾ ਮਿਨ ਸੁਲਬ ਅਲੀ, ਹਸਨ ਹੁਸੈਨ ਅਲੀ ਦੀ ਸੁਲਬ ਵਿੱਚ ਜ਼ਰੂਰ ਹਨ, ਪੁੱਤਰ ਮੇਡੇ ਮੇਰੀ ਅੱਖ ਜਗ ਰੱਖਣੀ ਹੈ ਬਾਬਾ, ਤੇਰੇ ਰਸੂਲ ਦੀ ਪਾਕ ਧੀ ਆਦੀ ਹੈ ਅੱਬਾਸ ਉਮਰ ਬਨੀਨ ਦੇ ਸਦਫ ਇਸਮਤ ਚ ਜ਼ਰੂਰ ਹੈ, ਪੁੱਤਰ ਮੈਂ ਬਤੂਲ ਦੇ ਬਸ ਕਰਾਂ ਨਾ ਜ਼ਮੀਰ ਸਾਹਿਬ। ਰਸੂਲ ਹਸਨੈਨ ਕੋ ਪੁੱਤਰ ਸੱਜੇ, ਇਹ ਗੱਲ ਸਮਝ ਵਿੱਚ ਅਕਲ 'ਚ ਆਉਂਦੀ ਹੈ ਜੋ ਰਸੂਲ ਦਾ ਤਾਂ ਆਪਣਾ ਪੁੱਤਰ ਹਾ ਕੋਈ ਨਾ। ਮੈਂ ਆਖ ਗਈਆਂ ਤੇਰੇ ਸਿਰ ਤੋਂ ਡੱਬ ਗਈ ਹੈ, ਜ਼ਰਾ ਆਪਣੀ ਸੈਣਕ ਨੂੰ ਪੁੱਛ ਤੇਰੇ ਪੁੱਤਰ ਹੀ ਹਸਨ ਹੁਸੈਨ ਜੈ ਤੇ ਬਾਤ ਆਦੀ ਅੱਬਾਸ ਮੈਦਾ ਪੁੱਤਰ। ਅੱਲਾਹ ਅੱਲਾਹ ਲੱਗੇ ਤਾਂ ਨਹੀਂ ਹੈਗੇ। ਇਹ ਸੰਨ 82 ਦੀ ਗੱਲ ਹੈ, ਮੁਲਤਾਨ ਹਵੇਲੀ ਮੇਰੀ ਸ਼ਾਹ ਮੁਹਰਮ ਪੜਦਾ ਪਿਆ ਤੇ ਸਵਾਲ ਆਇਆ ਚੇਟੇ ਲਿਖਿਆ ਹੋਇਆ, ਅਸਾਂ ਬਹੁ ਆਲਮਾਂ ਕੋਲ ਪੁੱਛੇ ਸ਼ਾਫੀ ਜਵਾਬ ਨਹੀਂ ਮਿਲਿਆ। ਮੈਂ ਚਿੱਠ ਲਿਖੀ, ਮੇਰੀ ਖੇਲ ਨਿਕਲ ਗਈ। ਮੈਂ ਕਿਹਾ ਬਸ ਸਵਾਲ ਇਹ ਆ ਵੀ ਜਿਹੜਾ ਪੁੱਤਰ ਰਸੂਲ ਦਿਨ ਹਸਨ ਹੁਸੈਨ, ਰਸੂਲ ਦੀ ਆਪਣੀ ਸੁਲਬ ਵਿੱਚੋਂ ਕਿਉਂ ਨਹੀਂ, ਇਹ ਅਲੀ ਵਾਲੀ ਸੁਲਬ ਦਾ ਵੱਲਾ ਕਿਉਂ ਮਾਰੇ ਰਸੂਲ, ਅਤੇ ਇਵੇਂ ਜੇ ਅੱਬਾਸ ਸੈਣ ਦਾ ਪੁੱਤਰ ਹੈ ਸੈਣ ਦੇ ਆਪਣੇ ਬਤ ਨੇ ਅਤਹਰ ਚ ਕਿਉਂ ਨਹੀਂ, ਇਹ ਉਮਰ ਬਨੀਨ ਵਾਲਾ ਵੱਲਾ ਕਿਉਂ ਮਾਰੇ। ਉਹ ਮੈਂ ਕਿਹਾ ਬਾਬਾ ਸਾਹਮਣੇ ਦੀ ਗੱਲ ਹੈ, ਜੇ ਹਸਨ ਹੁਸੈਨ ਮੁਹੰਮਦ ਦੀ ਸੁਲਬ ਵਿੱਚ ਹੋਵੇ ਨਾ, ਦੁਹਾਏ ਦਾ ਨਬੀ ਹੋਣਾ ਵਾਜਿਬ ਹੋਵਿਆ। ਦਨ ਯਾਰ ਮੈਂ ਕਿੱਥਾ ਬੇਟਾ ਪੜਦਾ, ਕਿਵੇਂ ਨਾ ਜੇ ਤੁਹਾਡੇ ਰਸੂਲ ਦੇ ਸਰ ਵਿੱਚ ਹੁੰਦੇ ਦੋਹੇ ਨਬੀ ਹੁੰਦੇ ਤੇ ਅੱਲਾ ਮੁਹੰਮਦ ਦੇ ਬਾਅਦ ਨਬੀ ਬਣਾਵਣਾ ਨਾ, ਇਹ ਵਾਸਤੇ ਆਪਣੇ ਮਹਿਬੂਬ ਕੋ ਪੋਤਰੀ ਦੇ ਦਿੱਤੇ ਸ ਨਬੂਅਤ ਬਚਾ ਕੀਤੀ ਇਸ, ਤੇ ਇਵੇਂ ਮੈਂ ਆਖਿਆ ਜੇ ਅੱਬਾਸ ਸੈਣ ਦੇ ਬਤਨ ਚ ਹੋਵੇ ਹਾਂ ਅੱਬਾਸ ਦਾ ਹੀ ਇਮਾਮ ਹੋਣਾ ਵਾਜਿਬ ਹੁੰਦਾ।
اللہ سمجھ نہیں دے کیونکہ جان دے ہو تو ٹھیک ہے نہ تو جان گنو اے جڑی امامت ہے نا فرات اے علی دا ورثہ نہیں بے شک بازار مشیت دا مالک ہے علی لیکن امامت علی دا نہیں بتول دا ورثہ ہے جن دی دلیل ہے یہ ہوندا علی دا ورثہ علی دا ہر پتر امام ہو گیا اے پتہ نہیں کیا بیٹھے سن دے ہو تساں یہ امامت علی دا ورثہ ہو گیا علی دا ہر بچڑا امام ہو گیا علی دا ہر پتر امام نہیں بتول دا ہر پتر امام ہے جو تھک گیا تو بس کرا ایک حدیث ہے بھریا بن کتاباں سمجھنے کی کوشش کرا ہے معصوم دی حدیث ہے فرمانے لا یجوز تقبیل یدن الا ید الامام فرمانے کہیں دے ہاتھ چمنے جائز نہیں سوائے امام دے ہتھاں دے ہوں جڑے آنے پاڑ پاڑ کے میں گڈے دے بیٹھے پتہ نہیں وہ کیا بیٹھے سی چند ہاں تو یہ میں تو کو پرسوں آکھے کل آکھے کوئی سوال ہوے گال سمجھ نہ آئے اٹھی کھڑو پوچھو ایک واری دو واری دہ واری سو واری جے تائیں کندھاں تے نہ لکھی جے پچھدے رہو ہاں نہ سوچن تہاڈا حق ہے نہ شک دی پلیتی گن کے اتھے اٹھنا حق ہے تہاڈا کیا فرمائیں دن سوائے امام دے کہیں دے ہاتھ چمن جائز نہیں یہ حدیث امامت ہے اور میں تو اڈنا چاہتا تہاڈا میں کو پتہ نہیں جے پر ہے نہ ولال ہے تو کھول کے بہی میرے نال اڈاری بھرنی ہے ترٹے ہوئے پار والے دا میں کدے انتظار نہیں کیتا اج ہی نہ کرے ساں سوائے امام دے کہیں دے ہاتھ چمن جعفر سینا جائز نہیں عباس بظاہر امام ہی نہیں تے پنج امام عباس دے ہاتھ چمے اللہ اللہ تھمبے کنو پیچھا نارا نہیں ویندا اے تھمبا رو گندے یا کوئی ویا چکر ہے اے حدیث ہے تو لے چھویں امام دی فرمائے دل ان الشیطان اذا سمع منادی یا ینادی یا محمد او یا علی یزوبو کما یزوب الرساس فرمائے جڈا شیطان کہیں کنو یا محمد دی حقل سنے یا کہیں کنو یا علی دی حقل سنے شیطان ایویں پگھرن لگ ویندے جویں بھا تے کلی پگھر دیئے ہن جے نارا نہ لایا میں سمجھ سا شیطان دی پارٹی جوائن کی دی بیٹھے آؤ شہ تیرے انجا زمیر سن مس سردر ایک سبق ہی ہے میں اللہ دی قسم ہے تہاڈی شیعہ قوم دا خیر خواہ ہاں دشمن نہیں یا علی دی آواز سن کے شیطان کہ نہیں برتن کلی کرائے وے اے ایویں ہک کولا رکھی بیٹھا ہوندا کلی گھر اوندے تے ٹوٹا رکھ دے کلی دا یہ پانی والے گھر پگھر ویندی ہے شیطان ایویں پگھر ویندے علی دا نام سن کے
ਤੁਹਾਡੇ ਚ ਹੈ ਕੋਈ ਬਾ ਕਮਾਲ ਜਿਹੜਾ ਮੈਂ ਦੱਸੇ ਕੁਰਾਨ ਸਿਰ ਤਰੱਕ ਕੇ ਜੋ ਮੈਂ ਜ਼ਿੰਦਗੀ ਦੂ ਰਕਾਤ ਨਮਾਜ਼ ਐਸੀ ਪੜ੍ਹੀਏ ਜੋ ਮੈਂ ਕੋਈ ਵਸਵਸਾ ਕੋਈ ਸ਼ੈਤਾਨੀ ਖਿਆਲ ਆਉਂਦੇ 'ਚ ਨਹੀਂ ਆਇਆ? ਹੈ ਕੋਈ ਬਾ ਕਮਾਲ? ਮੈਂ ਹੀ ਕੋਈ ਨਹੀਂ, ਕੋਈ ਕਹੀਂ ਕੋਈ ਮੇਣਾ ਦੇਵਣ ਜੋਗਾ ਨਹੀਂ। ਕਿਆਮ ਅੱਲਾ ਵਾਸਤੇ, ਸੋਚ ਚ ਪੁੱਤਰ, ਰਕੂ ਅੱਲਾ ਵਾਸਤੇ, ਸੋਚ ਚ ਬੀਵੀ, ਸਜਦਾ ਅੱਲਾ ਵਾਸਤੇ, ਸੋਚ ਚ ਕਾਰੋਬਾਰ। ਕਿਆਮ ਬਾਤਲ, ਰਕੂ ਬਾਤਲ, ਸਜਦਾ ਬਾਤਲ। ਹੁਣ ਬੈਠੇ ਤਸ਼ਹੁਦ ਚ, ਗੱਲ ਤਾਂ ਮੈਂ ਕਰ ਰਿਹਾ, ਹੁਣ ਤਸ਼ਹੁਦ ਆਖਰੀ ਰੁਕੋ ਨੇ। ਬਾਤਲ ਨਮਾਜ਼ ਪੜ੍ਹ ਤੇਰੀ ਮਰਜ਼ੀ, ਨਾ ਤਾਂ ਮੈਂ ਤਾਂ ਤੇਰਾ ਭੱਲਾ ਵਾਦਾ ਕਰਾਂ ਨਾ। ਤਸ਼ਹੁਦ ਚ ਅਲੀ ਕੋ ਸਰ ਗਏ, ਸ਼ੈਤਾਨ ਪਘਰਵੇ ਸੀ, ਤੇਰੀ ਨਮਾਜ਼ ਉੜਵੇ ਸੀ। ਤੁਸੀਂ ਜੀ ਵਜੋਦਾ ਦਿਲ ਆ ਕੇ ਮੈਂ ਕਿਹਾ ਕਿਹਾ ਅੱਬਾਸ ਬਜ਼ਾਹਿਰ ਇਮਾਮ ਨਹੀਂ, ਪੰਜ ਇਮਾਮਾਂ ਅਲੀ ਗਨੂ ਸਰਕਾਰ ਬਾਕਰ ਤੱਕ ਪੰਜ ਇਮਾਮਾਂ ਹੀ ਦੇ ਹੱਥ ਚੁੰਮੇ ਨੇ। ਮਾਲੂਮ ਹੁੰਦੇ ਅੱਬਾਸ ਦੀ ਹਕੀਕਤ ਕੋ ਸਮਝਣ ਕੀਤੇ, ਜਾਂ ਬਤੂਲ ਦੀ ਬੀਨਾਈ ਹੋਵੇ ਜਾਂ ਇਮਾਮਤ ਦੀ ਅੱਖ ਹੋਵੇ। ਤੇ ਮੈਂ ਕੋ ਨਾਦਰ ਸਾਹਿਬ ਨਾ ਦੱਸੇ ਨਹੀਂ ਥਾਈ ਜੋ ਕੁਝ ਬੰਦੇ ਅੱਬਾਸ ਕੋ ਨੌਜ ਬਿੱਲਾ ਸੈਦ ਹੀ ਨਹੀਂ ਸਮਝਦੇ। ਨਾ ਨਾ ਜੇ ਅੱਬਾਸ ਸੈਦ ਨਹੀਂ, ਬਸ ਮੈਂ ਕੋ ਕਾਇਨਾਤ ਤੇ ਸੈਦ ਲਿਖਾ। ਮੈਨੂੰ ਦੇਖੀ, ਮੈਨੂੰ ਦੇਖੀ, ਇਹ ਸ਼ਬ ਆਸ਼ੂਰ ਕਹੀਂ ਗਾਲ ਤੇ ਅੱਬਾਸ ਕੋ ਜਲਾਲ ਹੈ। ਹਾਂ ਇਥਾਂ ਲਿਖੀ, ਇੰਨੇ ਕੰਨਾਂ ਨਾਲ ਨਹੀਂ ਸੁਣਨਾ, ਦਿਲ ਦੇ ਕੰਨਾਂ ਨਾਲ। ਦਿਲ ਦੇ ਕੰਨ ਕਰੇ ਇੰਡੀ ਛੇਵੇ ਹੈ, ਨਾ ਤਾਂ ਕੱਲ੍ਹ ਕਸਾਈ ਦੀ ਦੁਕਾਨ 'ਤੇ ਲੱਗਿਆ ਵਾ ਕੋ ਬੱਕਰੇ ਦਾ ਦਿਲ ਦੇ ਉਹ ਆ ਗਈ ਗੁੱਚੀ ਚਿਰੇ ਸੋ, ਇਵੇਂ ਕੰਨ ਵਾਲੀ ਕਾਰ ਬਣਿਆ ਹੋਇਆ ਉਸ ਦਿਲ ਦੇ 'ਚ, ਲੇਕਿਨ ਇੱਕ ਸੁਰਾਖ ਹੋ ਸੀ, ਪਾਰ ਕਹਿਣਾ ਉਹ ਸੀ, ਇਹ ਆਰ ਪਾਰ ਸੁਰਾਖ ਹਨ। ਇਹ ਵਾਸਤੇ ਇਹ ਗੱਲ ਇੱਥੋਂ ਇਹ ਈ ਨਿਕਲ ਵੈਂਦੀ ਹੈ, ਦਿਲ ਚ ਅੰਦਰ ਗਾਲ ਬਣ ਸਕਦੀ ਹੈ, ਬਾਹਰ ਨਹੀਂ ਨਿਕਲ ਸਕਦੀ। ਅੱਬਾਸ ਜਲਾਲੇ ਚ ਹੁਸੈਨ ਫਰਮਾਏ ਬੇ ਅਬੀ ਅੰਤਬ ਉਮੀ ਯਾ ਅੱਬਾਸ ਰਾਹ ਦਫਲ ਪਰ ਮਤਲਬ ਮੇਰਾ ਮਾਂ ਪਿਓ ਤੇਰੇ ਉੱਤੋਂ ਕੁਰਬਾਨ ਥੀ ਵੇ। ਮੈਂ ਇਹ ਹੀ ਸਮਝਦਾ ਬੈਠਾ ਜਿਨ੍ਹਾਂ ਦੇ ਮੇਦੇ ਕੋ ਅਲੀ ਨਹੀਂ ਪਚਦਾ, ਅੱਬਾਸ ਕਿਵੇਂ ਪਿਆ ਪਚਦਾ ਸੀ? ਨਾ ਕਿਆ ਆਖਿਆ ਸੀ ਬੇ ਅਭੀ ਅੰਤ ਬੋਮੀ, ਮੇਰਾ ਮਾਂ ਪਿਓ ਤੇਰੇ ਤੋਂ ਕੁਰਬਾਨ ਥੀ ਵੇ। ਗਜ਼ਲ ਫਰ ਨਹੀਂ ਪਿਆ ਦਾ ਹੁਸੈਨ ਪਿਆ ਦੇ ਵਲੀ ਮੁਤਲਕ ਹੁਜਤ ਕੁਬਰਾ ਕਾਇਨਾਤ ਦਾ ਮਾਲਕ ਪਿਆਸ ਦੇ ਬਤੂਲ ਜਾਂ ਸੈਦ ਜ਼ਾਦੀ ਕੋ ਜਾਂਦੇ ਤੇ ਹੁਸੈਨ ਕੁਰਬਾਨ ਪਿਆ ਕਰੇ ਦੇ ਪਾਗਲ ਆਓ ਆਪ ਸੈਦ ਨਾ ਹੋ ਸੀ। ਅੱਲਾ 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 ਮੈਂ ਕਹਾਂ ਤੁਸੀਂ ਥੱਕ ਪਏ ਹੋ, ਜਿਤਨੇ ਬੋਲੇ ਨੇ ਇਹ ਤਾਂ ਨਹੀਂ ਥੱਕੇ। ਸ਼ੇਖ ਅੱਬਾਸ ਤਾਈ, ਜਿਵੇਂ ਹਾਤਮ ਤਾਈ ਉਹ ਤਾਈ, ਸ਼ੇਖ ਅੱਬਾਸ ਤਾਈ ਉਹ ਇੱਕ ਗਾਲ ਕੀਤੀ ਹੈ ਅੱਬਾਸ ਕੋ ਖਿਤਾਬ ਕਰਕੇ,
ਸ਼ਾਇਦ ਤੁਹਾਨੂੰ ਅਬਾਸ ਦੇ ਹੱਥਾਂ ਦਾ ਕੁਝ ਪਤਾ ਲੱਗੇ, ਕੋਈ ਤਸੱਵਰ ਚ ਆਵੇ। ਉਹਦੇ ਮਾ ਸਾਫਾ ਹਰ ਰੋਸਾ ਲਲ ਇਲਾਹ ਜਮੀ ਲਾਕਿ ਨਮਲ ਅਬਾਸ ਹੋ ਰੱਬੋ ਕਾ ਸਾਫਾ। ਉਹਦੇ ਅਲੀ ਦਾ ਬੇਚਾਰਾ, ਅਬਾਸ ਮੈਂ ਤੇਰੀ ਸ਼ਾਨ ਵਿੱਚ ਕਿਆ ਬੋਲਾਂ, ਆਦਮ ਨੂੰ ਈਸਾ ਤਾਈ ਕਹੀ ਨਬੀ ਨਾਲ ਅੱਲਾ ਹੱਥ ਨਹੀਂ ਮਿਲਾਏ, ਤੇਰੇ ਨਾਲ ਮਿਲਾਏ। ਸਮਝ ਆਉਂਦੀ ਬਈ ਮਾਰ ਲਿਆ ਲਿਓ, ਕਿਉਂਕਿ ਅਬਾਸ ਕਹਿੰਦੇ ਅਬਾਸ ਦੇ ਹੱਥ ਪਹਿਲੇ ਗਏ ਨਾਸ਼ ਤੇ ਜਿਸਮੇ ਬੇਜਿਸਮੀ ਨਾਲ, ਦਸਤੇ ਬੇਬਦਨੀ ਨਾਲ, ਦਸਤੇ ਕੁਦਰਤ ਨਾਲ ਮੁਸਾਫਾ ਕੀਤੇ ਬੇਜਿਸਮ ਦਾਤ ਅਬਾਸ ਨਾਲ। ਅੱਛਾ ਕੁਰਸੀ ਹਟਾਓ ਛੋਰਾ, ਮੈਂ ਥੋੜ੍ਹਾ ਜਿਹਾ ਬਸ ਉੱਠਿਆ ਖੜਾ ਹੁਣ ਯਾ ਮੈਂ ਈ ਚੁਰ ਪਿਓ ਸਾਂ ਅਤੇ ਯਾਰ ਪੜ੍ਹਦਾ ਰਹਾ ਸਾਂ, ਕਿਉਂਕਿ ਜੁਮਲਾ ਮੈਂ ਆਖਣਾ ਜੇ ਤੁਸਾਂ ਉਹਦਾ ਮੁੱਲ ਦਿੱਤਾ ਪੂਰਾ ਤਾਂ ਟਾਈਮ ਹੀ ਪੂਰਾ, ਨਹੀਂ ਤਾਂ ਮੈਂ ਜਿੱਥੇ ਖਰੀਦਦਾਰ ਨਾ ਹੋਵੇ ਨਾ ਉੱਥੇ ਕਦੋਂ ਫਿਰ ਦੁਕਾਨ ਕੱਢਣ ਨਹੀਂ ਲਾਈ। ਉਰੇ ਆ ਦੇਖ, ਮੈਂ ਕੋ ਪਤਾ ਹੈ ਮੇਰੇ ਉੱਤੇ ਫਤਵੇ ਲੱਗਦੇ ਨੇ, ਗਜ਼ਲ ਫਰ ਮੁਝ ਤਹਿਦਾਂ ਨੂੰ ਨਹੀਂ ਮੰਨਦਾ, ਤੁਸੀਂ ਸੁਣਿਆ ਹੋ ਸੀ ਅੱਜ ਪੇੜੇ ਚੜੇ ਤੇ ਆਏ, ਮੁਝ ਤਹਿਦ ਕੋ ਮੈਂ ਮੰਨਦਾ ਜਾਂ ਤੂੰ ਮੰਨਦਾ, ਮੇਰੀ ਅੱਖ ਜਗ ਪਾਵੀ ਜ਼ਮੀਰ ਸਨ ਊਂ ਮੁਝ ਤਹਿਦ ਦੀ ਗੱਲ ਪਿਆ ਕਰਦਾ ਜਿਹੜਾ ਅਜਾ ਹੀ ਜੀਂਦਾ ਬੈਠੇ ਜ਼ਿੰਦਾ ਮੌਜੂਦ ਮੁਝ ਤਹਿਦੇ, ਨੈੱਟ ਦਾ ਜ਼ਮਾਨਾ ਹੈ ਨੰਬਰ ਲੱਭ ਸਕਦੇ ਤਸਦੀਕ ਚੱਕਰ ਆਏ, ਸੈਂਕੜੇ ਮੁਝ ਤਹਿਦੀਨ ਦਾ ਉਸਤਾਦ ਹੈ, 100 ਸਾਲ ਕੋ ਉਮਰ ਜ਼ਿਆਦਾ ਹੈ ਆਗਾ ਵਹੀਦ ਖੁਰਾਸਾਨੀ, ਉਹ ਹਾਲਾਂਕਿ 75,000 ਤਾਲਿਬ ਇਲਮ ਅਤੇ ਉਲਮਾ ਅਤੇ ਮੁਝ ਤਹਿਦੀਨ ਰਾਂਧਨ ਕੁੰਮ ਵਿੱਚ, ਉਹਨਾਂ 2,000 ਪਾਸ ਜਾਰੀ ਕੀਤੇ ਛੜੇ, ਬਈ 2,000 ਆਲਮ ਮੇਰੀ ਮਜਲਿਸ ਵਿੱਚ ਆ ਸਕਦੇ ਵੀ ਆ ਕੋਈ ਨਾ ਆਵੇ, ਅਤੇ ਬਸ ਇਹ ਆਦਮੀ ਨੇ 2,000 ਵਿੱਚੋਂ ਹੀ ਅੰਗਲੀ ਤਾਂ ਮੈਂ ਗਿਣ ਸਕਦਾ ਜਿਹੜੇ ਮੇਰੀ ਗੱਲ ਸਮਝਦੇ ਬੈਠਣ, ਸਮਝ ਗਏ ਇਹਦਾ ਵੱਡਾ ਮੁਝ ਤਹਿਦੇ। ਉਹਨਾਂ ਦੀਆਂ ਤਕਰੀਰਾਂ ਅਤੇ ਕਿਤਾਬਾਂ ਛਪੀਆਂ 5-6 ਜਿਲਦਾਂ 'ਚ ਮੋਟੀਆਂ ਮੋਟੀਆਂ, ਉਹਨੇ ਮਿੰਬਰ 'ਤੇ ਇੱਕ ਗੱਲ ਕੀਤੀ ਹੈ ਸੁਣਾਵਾਂ, ਨਹੀਂ ਬਾਤ ਕਰਦਾ ਸਹੀ ਮਾਲਿਆ ਲਿਓ, ਗਾਹਕ ਦੀ ਮਿੰਨਤ ਉਹ ਦੁਕਾਨਦਾਰ ਕਰੇਂਦੇ ਜਿਹੜਾ ਖੋਟਾ ਵੇਚੇ, ਗਜ਼ਲ ਫਰ ਖਰਾ ਵੀ ਚੇਂਦੇ ਤੇ ਆਪਣਾ ਵੀ ਚੇਂਦੇ, ਇਹ ਵਾਸਤੇ ਨਖਰੇ ਨਾਲ ਵੀ ਚੇਂਦਾ। ਹਾਂ ਇਹ ਵਾਸਤੇ ਮੈਂ ਕਿਹਨੂੰ ਸੁਣਨ ਵਾਲਿਆਂ ਦੇ ਮੱਥੇ ਦਾ ਵੱਟ ਪਚਦਾ ਹੀ ਨਹੀਂ, ਬਰਦਾਸ਼ਤ ਨਹੀਂ ਥਿੰਦਾ। ਅਬਾਸ ਦੇ ਅਲਮ ਤੇ ਗਾਲ ਪੇ ਕਰਦੇ ਹਨ, ਇੱਕ ਜੁਮਲਾ ਬੋਲੇ ਨੇ ਔਰ ਪਤਾ ਨਹੀਂ ਕੱਲ ਕਿਤਨੇ ਆਉਂਦੇ ਨੇ ਤੇ ਕਿਤਨੇ ਛੁੱਟੀ ਕਰਦੇ ਨੇ। ਮੈਂ ਨਾ ਹੀ ਚਾੜ ਦਿੱਤੇ ਮੁਝ ਤਹਿਦਾ ਹਵਾਲੇ ਦੇ ਦਾਮੇ ਨਾ ਆਖੋ ਤਾਂ ਕੱਲ ਕਿਤਾਬ ਚਾਹੀਦੀ ਆਸਾਂ, ਹਾਂ ਹਾਂ ਨਾ ਲਿਖਾ ਲਾ ਮੈਦਾਨ ਵਿੱਚ ਖੜਾ ਕੇ ਮੇਰੀ ਜ਼ਬਾਨ ਚ ਕੱਟੀ। ਫਰਮੈਂਦੇ ਨੇ ਸਰ ਖੰਮ ਨਾ ਕਰਦਨ ਪੇਸ਼ੇ ਪਰਚਮ ਸਿਆਹ, ਇਰਾਨ ਦੇ ਨਾ ਫਾਰਸੀ ਬੋਲਣ ਦੇ ਬੈਠੇ ਹਨ, ਸਰ ਖੰਮ ਨਾ ਕਰਦਨ ਪੇਸ਼ ਪਰਚਮ ਸਿਆਹ, ਸਰ ਫਰਾਜ਼ੀ ਉਹ ਗਰਦਨ ਕਸ਼ੀ ਮੁਕਾਬਲੇ ਕਿਬਰੀਆ ਪਰਵਰਦਿਗਾਰ। ਉਹਦੇ ਜਿਹੜਾ ਬੰਦਾ ਹੀ ਕਾਲੇ ਅਲਮ ਦੇ ਸਾਹਮਣੇ ਸਿਰ ਨਹੀਂ ਝੁਕੇਂਦਾ ਉਹ ਸਮਝੇ ਮੈਂ ਅੱਲਾਹ ਦੀ ਕਿਬਰੀਆਈ ਦੇ ਸਾਹਮਣੇ ਆਖੜਾ ਖੜਾ।
ਨੇ ਸਾਰੇ ਮੇਰੇ ਨਾਲ ਮਿਲ ਕੇ ਮਿਲ ਕੇ ਮਿਲ ਕੇ ਮਿਲ ਕੇ ਯਕ ਜ਼ਬਾ ਕੁੱਲੇ ਬਾ ਨਾਰੇ ਯੋ ਪਰੇ ਪਈਏ ਜਾਂ ਸਿਰ ਤੋਂ ਲੰਘ ਗਈਏ ਕਿਆ ਦਿਨ ਜਿਹੜਾ ਕਾਲੇ ਅਲਮ ਦੇ ਅੱਗੋਂ ਸਿਰ ਨਾ ਝੁਕਾਵੇ ਸਮਝੇ ਮੈਂ ਅੱਲਾਹ ਦੀ ਕਿਬਰੀਆ ਦੇ ਸਾਹਮਣੇ ਆ ਕੇ ਖੜਾ ਔਰ ਤੈ ਕੋਈ ਸ਼ੀਆ ਮਜ਼ਹਬ ਦੀ ਲੋੜ ਕੋਈ ਨਹੀਂ ਲਹਿਮਾਈ ਨਜਾਤ ਦੀ ਬੇੜੀ ਤੂੰ ਕਿਆ ਮੁਫਤ ਦਾ ਬਾਰ ਬਣਿਆ ਵਧੇ ਆਗਾ ਵਹੀਦ ਖੁਰਾਸਾਨੀ ਜੈ ਮੁਜ ਤਹਿਤ ਕੂੰ ਹਾਲਾਂਕਿ ਅਲਮ ਕਿਆ ਹੈ ਕੱਪੜਾ ਦੁਰਾਨ ਮੈਂ ਚੁੱਕੀ ਦੇਵੇ ਬਾਂਸ ਮੈਲ ਸੀ ਚੁੱਕੀ ਦੇਵੇ ਨਿਸਬਤ ਅੱਬਾਸ ਦੇ ਵਹੀਦ ਖੁਰਾਸਾਨੀ ਕੋ ਅੱਬਾਸ ਦੇ ਅਲਾਮੇ ਚ ਕਿਬਰੀਆ ਨਜ਼ਰ ਆਉਂਦੇ ਤੇ ਕੋ ਅਲੀਏ ਚ ਨਜ਼ਰ ਨਹੀਂ ਆਉਂਦਾ ਇਰਾਦੇ ਇਰਾਦੇ ਜਿਉ ਹਾਂ ਮੈਂ ਕੋਈ ਇਹੋ ਜਿਹੀਆਂ ਗੱਲ ਹੀ ਆਉਂਦੇ ਹਨ ਤੇ ਇਹੋ ਜਿਹਾ ਗੱਲ ਹੀ ਨਾਲ ਅਕੀਦਾ ਸਮਰਦੇ ਹੈ ਮੈਨੂੰ ਦੇਖੀ ਤਸੱਵਰ ਦੇਣਾ ਇਹ ਜ਼ਮੀਰ ਸਿੰਘ ਨਾਜ਼ਰ ਸਿੰਘ ਆਵਾਮ ਵਿਚਾਰੀ ਦਾ ਤਾਂ ਕਿਆ ਕਸੂਰ ਹੈ ਇਹ ਕਸੂਰ ਹੀ ਮੇਰੀ ਆਪਣੀ ਬਿਰਾਦਰੀ ਦਾ ਹੈ ਮੈਂਬਰ ਦਾ ਕਸੂਰ ਹੈ ਤੁਹਾਨੂੰ ਤਾਂ ਉਹੀ ਪਤਾ ਲੱਗ ਸੀ ਨਾ ਜੋ ਅਸਾਂ ਦੱਸਣਾ ਹਾਂ ਇੱਕ ਕਸੂਰ ਤੁਹਾਡਾ ਹੀ ਹੈ ਜਿਹੜਾ ਤੁਸੀਂ ਖੈਬਰ ਖੰਦਕ 'ਤੇ ਨਾਰੇ ਲਾ ਛੁੜਦੇ ਹੋ ਪਰ ਉਹਨਾਂ ਨੇ ਕੋਈ ਮਿਹਨਤ ਕਰਨ ਦੀ ਕਿਹੜੀ ਲੋੜ ਹੈ ਹਾਂ ਨਹੀਂ ਤਲਬ ਕੀਤਾ ਕਰੋ ਹੱਥ ਚੁੰਮਦੇ ਹੋ ਅਲੀ ਦੀ ਖਾਤਰ ਗੋਡੇ 'ਤੇ ਹੱਥ ਲੈਂਦੇ ਹੋ ਅਲੀ ਦੀ ਖਾਤਰ ਸੈਦ ਉਮਤਿਆਂ ਦੇ ਗੋਡੇ ਪਕੜੀ ਖੜੇ ਹੁੰਦੇ ਨੇ ਸੁਰਖਾਬ ਦਾ ਪਰ ਲੱਗਾ ਹੋਏ ਨੇ ਮੌਲਾ ਦੇ ਮੱਦਾ ਹਨ ਅਤੇ ਬਸ ਮਾਲਕ ਨਾਲ ਨਮਕ ਹਲਾਲੀ ਨਾ ਕਰ ਸਕਣ ਮਜਬੂਰ ਕੀਤਾ ਕਰੋ ਇਹ ਮੌਜੂ 'ਤੇ ਪੜ ਹਾਂ ਬਸ ਆਪੇ ਮਿਹਨਤਾਂ ਕਰਨੀਆਂ ਬੋਸਨ ਮੇਰੇ ਰੱਖੀ ਮੇਰੀ ਆ ਕੇ ਜਗ ਪਾਵੇ ਅੱਬਾਸ ਤਾਂ ਉਹ ਤਲਿਸਮੇ ਡੂ ਮੁਜਤਹਿਦਰ ਲੈ ਬੈਠਣ ਆਵਾਮ ਨਾ ਮੁਜਤਹਿਦ ਹੇਕਾ ਦੇ ਸਲਮਾਨ ਅਫਜ਼ਲ ਹੈ ਹੇਕਾ ਦੇ ਅਕਲ ਕਰ ਅੱਬਾਸ ਅੱਬਾਸ ਹੈ ਬਹਿਸ ਫਿਦਾ ਵਿਚੜਾ ਥੀਂਦੀ ਰਹੀ ਹੈ ਖੁਰਸ਼ੀਦ ਬਾਦ ਅਤੇ ਨਹੀਂ ਮੁੱਕੀ ਉਹ ਇਹ ਟੁਰ ਗਏ ਉਹ ਇਹ ਟੁਰ ਗਏ ਉਹ ਜਿਹੜਾ ਦਾ ਸਲਮਾਨ ਅਫਜ਼ਲ ਹੈ ਅੱਛਾ ਉਹ ਪਤਾ ਹੈ ਮਾਸਟਰ ਸਾਹਿਬ ਨੂੰ ਦਲੀਲ ਕਰ ਦਿੱਤੀ ਹੈ ਉਹ ਕਿ ਅੱਬਾਸ ਤਾਂ 34 ਸਾਲ ਆਈ ਉਮਰ ਸਲਮਾਨ ਦੀ 600 ਸਾਲ ਹੈ ਉਹਦੀ ਇਬਾਦਤ ਹੀ ਢੇਰ ਹੈ ਮਿੰਨਾ ਅਲਲ ਬੈਦ ਦਾ ਲਕਬਿਸ ਦੇਖੋ ਥੱਕ ਪੋ ਮੈਂ ਕੋਈ ਦੱਸਾਇ ਚਾ ਉਧਾਰ ਚੱਲ ਸੀ ਲੇਕਿਨ ਥਕੇੜਾ ਨਾ ਚੱਲ ਸੀ ਹਾਂ ਮੇਰੇ ਆ ਕੇ ਜਗ ਪਵਾਏ ਉਹ ਜਿਹੜਾ ਦਾ ਸਲਮਾਨ ਅਫਜ਼ਲ ਹੈ ਸੁੱਤੇ ਖਾਬ ਵਿੱਚ ਇੱਕ ਫਰਦਾਦਾਰ ਹੈ ਉਹ ਹਕਲ ਦਿੱਤੀ ਹੈ ਕਿ ਅੰਤਾ ਤਾਕ ਤਾਕੇ ਦੋ ਅੰਨਾ ਸਲਮਾਨ ਅਫਜ਼ਲ ਮੈਨੇ ਇਬਨੀ ਅਲ ਅੱਬਾਸ ਤੂੰ ਹੈ ਜਿਹਦਾ ਇਹ ਅਕੀਦਾ ਹੈ ਜੋ ਸਲਮਾਨ ਮੇਰੇ ਪੁੱਤਰ ਅੱਬਾਸ ਕੋ ਨੂੰ ਅਫਜ਼ਲ ਹੈ ਅੱਲਾਹ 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 ਕੰਬਣ ਲੱਗ ਗਏ ਸੈਨ ਮੈਂ ਗਲਤ ਆਖ ਬੈਠਾ ਹੁਣ ਜਿਹੜਾ ਕੁਝ ਬਤੂਲ ਆਖੇ ਆਖਾਂ ਵਸੂਲ ਕਰੇ ਸੋ ਮੋਲੀ ਭਰੇ ਸੋ ਈ ਮਹੱਲੇ ਵਾਲਿਓ
ਸੈਣ ਫਰਮਾਇਆ ਸੁਣ ਲਓ ਨਜ਼ਰੋ ਇਬਨੀ ਬਾਬੁਲ ਹਵਾਇਜ ਅਬੁਲ ਫਜ਼ਲ ਅਬਾਸ ਇਲਾ ਅਹਲ ਅਰਜ਼ ਕੁੱਲਹਿਮ ਲਸਾਰੂ ਕੁੱਲਹਿਮ ਸਲਮਾਨਾ ਫਰਮਾਇਆ ਜੇ ਮੇਰਾ ਬਾਬੁਲ ਹਵਾਇਜ ਬਚੜਾ ਅਬੁਲ ਫਜ਼ਲ ਅਬਾਸ ਪੂਰੀ ਰੂਹੇ ਜ਼ਮੀਨ ਦੇ ਬੰਦੇ ਤੇ ਇੱਕ ਕਰਮ ਦੀ ਨਜ਼ਰ ਚ ਕਰੇ ਸਾਰੇ ਸਲਮਾਨ ਬਣਵੇ ਸਨ ਅੱਲਾਹ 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 ਨਹੀਂ ਨਹੀਂ ਜਿਹਦੀ ਇੱਕ ਨਜ਼ਰ ਗੁਨਾਹਗਾਰ ਕੋ ਸਲਮਾਨ ਕਰ ਦੇਵੇ ਕਿਉਂਕਿ ਸੈਣ ਫਰਮਾਇਆ ਲਸਾਰੂ ਕੁੱਲਹੁਮ ਸਾਰੇ ਸਲਮਾਨ ਬਣਵੇ ਸਨ ਜਿਹੜਾ ਗੁਨਾਹਗਾਰ ਕੋ ਸਲਮਾਨ ਬਣਾ ਸਕਦੇ ਉਹਨੂੰ ਪਿੰਨ ਤਾਂ ਸਹੀ ਉਹਨਾਂ ਨੂੰ ਮੰਗ ਤਾਂ ਸਹੀ ਮੈਂ ਡੰਕੇ ਦੀ ਚੋਟ ਖੜਾ ਦਾਂ ਲਾਊਡ ਸਪੀਕਰ ਤੇ ਖੜਾ ਦਾਂ ਬਹਿਸ ਕਰਾ ਕੇ ਕਾਇਨਾਤ ਤੇ ਜਿਤਨੇ ਮੁਕੱਸਰ ਆਲੇ ਮੈਨੂੰ ਸਾਰੇ ਸੱਦ ਇਹਨੂੰ ਕੱਲੇ ਗਜ਼ਲ ਫਰਕ ਹੱਕਲ ਚ ਮਾਰੇ ਮੈਂ ਦਲਾਇਲ ਦੇ ਪਹਾੜ ਖੜੇ ਕਰ ਰਹੇ ਸਾਂ ਜੋ ਸੱਤੇ ਜ਼ਮੀਨਾਂ ਸੱਤੇ ਆਸਮਾਨਾਂ ਦਾ ਕੱਪੜਾ ਬਣ ਵਜੇ ਉਹ ਕੱਪੜੇ ਕੋ ਸੀ ਕੇ ਹਿੱਕਾ ਝੋਲੀ ਬਣਾਈ ਵਜੇ ਸੱਤਾ ਆਸਮਾਨਾਂ ਦੀ ਸੱਤੇ ਜ਼ਮੀਨੇ ਦੀ ਵਤ ਅੱਬਾਸ ਕੋ ਸਵਾਲ ਕਰੀ ਜੇ ਝੋਲੀ ਛੋਟੀ ਹੋ ਸੀ ਅੱਬਾਸ ਦੀ ਅਤਾ ਜ਼ਿਆਦਾ ਹੋ ਸੀ ਹਾਂ ਆਵਾਮ ਦਾ ਜ਼ਮੀਰ ਸੀ ਮੈਂ ਛੜਾ ਸ਼ੁਜਾ ਬੜਾ ਹਾਂ ਅੱਬਾਸ ਬਹਾਦਰ ਬੜਾ ਹਾਂ ਜੀ ਅੱਲਾਹ ਦੀ ਕਸਮ ਹੈ ਖਿਦਰ ਅੱਬਾਸ ਆ ਅੱਬਾਸ ਦੀ ਬਹਾਦਰੀ ਕੋਈ ਹਕੀਕਤ 'ਚ ਕੋਈ ਨਹੀਂ ਜਾਣਦਾ ਅੱਬਾਸ ਦੀ ਬਹਾਦਰੀ ਮਖਲੂਕ ਵਾਲੀ ਬਹਾਦਰੀ ਨਹੀਂ ਹੁਣ ਜਿਹੜੇ ਇਵੇਂ ਹੱਕੇ ਬੱਕੇ ਥੇ ਬੈਠਣ ਉਹਨਾਂ ਦਾ ਤਾਂ ਮੈਂ ਕੁਝ ਹੀ ਨਹੀਂ ਵਿਗਾੜ ਸਕਦਾ ਹਾਂ ਜਿਹੜੇ ਹਾਸਲ ਕਰਨ ਵਾਲੇ ਹੋ ਜਿਹਨਾਂ ਦੀ ਮਾਂ ਦੇ ਦੁੱਧ ਦੀ ਤਾਸੀਰ ਹੈ ਈ ਘਰ ਕੋ ਬਗੈਰ ਸੋਚ ਦੇ ਮੰਨਣਾ ਜਿਆ ਇਹ ਮੈਂ ਹਾਲੀ ਮਸਾਇਬ ਨਹੀਂ ਪਿਆ ਪੜਦਾ ਗਾਲ ਸਮਝਦਾ ਪਿਆ ਇਹ ਜਿਹੜੇ ਹੱਥ ਕਟਵਾਇਆ ਸੀ ਇਹ ਮੁਆਹਦੇ ਦੀ ਸ਼ਰਤ ਆਈ ਆ ਜ਼ਲ ਕਰੂੰ ਕਿਉਂਕਿ ਇਹ ਕਰਬਲਾ ਦਾ ਵਾਕਿਆ ਦੁਰਨ ਬਣਾ ਲਿਓ ਕੋਈ ਹਾਦਸਾ ਨਹੀਂ ਇਹ ਅੱਲਾਹ ਤੇ ਹੁਸੈਨ ਦਾ ਮੁਆਹਦਾ ਹੈ ਹੁਸੈਨ ਆਪਣੇ ਸਾਥੀਆਂ ਦੀ ਤਾਦਾਦ ਲਿਖਵਾਈ ਉਮਰਾਂ ਲਿਖਵਾਇਆ ਪੇਸ਼ੇ ਲਿਖਵਾਏ ਕੌਮਾਂ ਲਿਖਵਾਇਆ ਹੁਸੈਨ ਬੁਲੇਂਦਾ ਰਿਹਾ ਕਾਤਬੇ ਤਕਦੀਰ ਲਿਖਦਾ ਰਿਹਾ ਹੁਸੈਨ ਆ ਕੇ ਲਿਖ ਕਾਤਬੇ ਤਕਦੀਰ ਹੁਸੈਨ ਇਬਨ ਅਲੀ ਜਲਦੀ ਜਲਦੀ ਕਲਮ ਚਲੀ ਹੁਸੈਨ ਇਬਨ ਅਲੀ ਵੱਧ ਲਿਖ ਅੱਬਾਸ ਇਬਨ ਅਲੀ ਸੰਨਾਟਾ ਮੌਲਾ ਦੀ ਕਸਮ ਮੈਂ ਤੁਹਾਡੇ ਤੇ ਰਾਜ਼ੀ ਜਿਹਨੇ ਖਰੀਦ ਕੀਤੇ ਮੈਂ ਰਾਜ਼ੀ ਅਲਮਾਲਾ ਰਾਜ਼ੀ ਹੋਏ ਸੰਨਾਟਾ ਖਾਮੋਸ਼ੀ ਹੁਸੈਨ ਕਿ ਮਾਲਿਕ ਕਾਤਬੇ ਤਕਦੀਰ ਲਿਖਦਾ ਕਿਉਂ ਨਹੀਂ ਅੱਬਾਸ ਹੀ ਲੜ ਸੀ ਹਾਂ ਮੇਰਾ ਮਾਲਿਕ ਮੇਰਾ ਸਾਲਾਰ ਜੋ ਹੈ ਕਿਉਂ ਨਾ ਲੜ ਸੀ ਹੁਸੈਨ ਤੱਕ ਪਤਾ ਨਾ ਤੇਰੇ ਬਾਬੇ ਅਲੀ ਦੀ ਕਲਾਈ ਵਿੱਚ ਮੈਂ ਰਹਿੰਦਾ ਮੇਰਾ ਦਿਲ ਵੀ ਆਦਿਆ ਮੈਂ ਮੇਜ਼ ਕੁਰਸੀ ਪਿਛਲੇ ਮਹੱਲੇ 'ਚ ਆਵਾਂ ਹੈ ਤੇਰੇ ਬਾਬੇ ਅਲੀ ਦੀ ਕਲਾਈ ਵਿੱਚ ਮੈਂ ਰਹਿੰਦਾ ਮੈਡਾ ਜ਼ੋਰ ਹੈ ਅਲੀ ਦੀ ਕਲਾਈ ਵਿੱਚ ਬਾਜ਼ੂ ਵਿੱਚ ਅਤੇ ਤੇਰੇ ਅੱਬਾਸ ਦੀ ਕਲਾਈ ਵਿੱਚ ਅਸਾਂ ਦੋਵੇਂ ਰਹਿੰਦੇ ਹਾਂ Allah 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 Allah
ਜੋ ਥੱਕ ਪਾਓ ਕੁਝ ਕੁਝ ਅੱਛਾ ਆਓ ਮੈਂ ਤੁਹਾਨੂੰ ਸ਼ਹਿਜ਼ਾਦੀ ਮੈਂ ਇੱਕ ਛੋਟਾ ਜਿਹਾ ਸ਼ਮਾ ਦਿੱਤੀ ਜੁਲਾ 72 ਜੰਗਾਂ ਇਹਨੂੰ ਸਫੀਨ ਦਿਆਂ ਨਾ ਤਾਂ ਇਹ ਕਹਿੰਦੇ ਜੰਗ ਸਫੀਨ ਲੜਾਇਆ 72 ਮੇਰੇ ਖਿਆਲ ਇਹ ਹੁਣ ਫਾਰਕ ਸੀ ਅੱਛਾ ਇੱਕ ਦਿਹਾੜੇ ਸ਼ਾਮ ਦੇ ਲਸ਼ਕਰ ਚੋਂ ਇੱਕ ਪਹਿਲਵਾਨ ਨਿਕਲੇ ਜਿਹਦਾ ਨਾਂ ਹੈ ਅਬੂ ਸ਼ਾਸਾ ਕੰਦੀ ਸ਼ੀਨ ਐਨ ਸੇ ਤਰਾਏ ਨੁਕਤਿਆਂ ਲਈ ਅਲਿਫ ਤੇ ਉੱਤੇ ਹਮਜ਼ਾ ਅਬੂ ਸ਼ਾਸਾ ਹਾਂ ਇਹ ਕਾਨਾ ਯੁਅਦੋ ਬੇ ਅਲਫ ਫਾਰਿਸਨ ਹਜ਼ਾਰ ਪਹਿਲਵਾਨ ਦੇ ਬਰਾਬਰ ਕੱਲਾ ਗਿਣੀਦਾ ਵਾ ਯੁਹਾਰੇ ਵੋ ਬੇ ਅਸ਼ਰਾ ਤੇ ਆਲਾਫ ਫਾਰਿਸਨ ਤੇ ਸਾਹਮਣੇ 10,000 ਬੰਦਾ ਹੋਵਿਆ ਇਕੱਲਾ ਲੜਦਾ ਤੁਸਾਂ ਕਿਉਂ ਘਬਰਾ ਗਏ ਤੁਹਾਡੇ ਨਾਲ ਤਾਂ ਨਹੀਂ ਲੜਦਾ ਯਾਨੀ ਤਾਕਤ ਹੁੰਦੀ ਗਿਣੀਦੀ ਹੈ 1,000 ਪਹਿਲਵਾਨ ਦੇ ਬਰਾਬਰ ਤੇ ਲੜ ਪਾਉਂਦਾ ਹਾ 10,000 ਨਾਲ ਇਹ ਕਿ ਜਿਹੜੇ ਸ਼ਾਮ ਦੇ ਲਸ਼ਕਰੀ ਚੋਂ ਨਿਕਲੇ ਅਦੇ ਯਾ ਬਾ ਤੁਰਾਬ ਹਲ ਮੈਂ ਮੁਬਾਰਕ ਅਬੂ ਤੁਰਾਬ ਕੁਨੀਆ ਤੇ ਨਾ ਮੌਲਾ ਅਲੀ ਦੀ ਅਦੇ ਅਬੂ ਤੁਰਾਬ ਕੋਈ ਹੀ ਪਹਿਲਵਾਨ ਤਾਂ ਭੇਜ ਹਰ ਗੰਜ ਓਏ ਅਬੂ ਸ਼ਾਸਾ ਆਇਆ ਖੜੇ ਅਲੀ ਦੇ ਲਸ਼ਕਰ ਸੰਨਾਟਾ ਇਹ ਵਾਸਤੇ ਮੈਂ ਹਰ 2 ਮਿੰਟ ਬਾਅਦ ਪੁੱਛਦਾ ਜੇ ਥੱਕਿਓ ਤਾਂ ਉਧਾਰ ਕਰ ਰਹੇ ਵਾ ਘਰ ਚੜ੍ਹ ਰਹੇ ਸਾਂ ਨਹੀਂ ਜਿਹੜੇ ਤੁਸੀਂ ਚਾਹੁੰਦੇ ਬੈਠੇ ਹੋ ਤੁਸੀਂ ਦੱਸ ਦਿਓ ਹੁਣ ਜਿਹੜੇ ਚੁੱਪ ਨੇ ਉਹ ਕੱਲ੍ਹ ਸੁਣ ਸਨ ਮੇਰਾ ਖਿਆਲ ਹੈਗੇ ਠੀਕ ਹੈ ਸੰਨਾਟਾ ਜਾ ਕੇ ਅਲੀ ਦੇ ਲਸ਼ਕਰ ਤੇ ਬਲਾ ਨਾਲ ਘੇੜਾ ਲੜੇ خرج من اشکر امیر المومنین غلام متنقبا علی دے لشکر جو ایک جوان نکلے جدے چہرے تے نقاب آئی اللہ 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 اکبر اے ذہن وچ رکھبا ہے ਇਹ ਜਿਹੜਾ ਕੈਮਰੇ ਵਾਲਾ ਖੜੇ ਨਾ ਇਹਦੀ ਸੀ ਡੀ ਏ 5-10 ਦਫ਼ਾ ਚਲਸੀ ਨਾ ਇਹਦੇ ਸਕਰੈਚ ਆਵਣ ਲੱਗ ਪਏ ਸਨ ਇਵੇਂ ਫਰਿਸ਼ਤੇ ਹੀ ਬਣੇ ਹੁੰਦੇ ਬੈਠਣ ਵੀਡੀਓ ਤੇ ਹੁਣ ਮਜਲਿਸ ਦੇ ਬਾਅਦ ਉਹ ਜੰਨਤ ਚ ਅਲੀ ਦੇ ਸਾਹਮਣੇ ਚਲਸੀ ਵਜਹੁੱਲਾ ਡੇਕ ਸੀ ਮੇਰੇ ਪੁੱਤਰ ਅੱਬਾਸ ਦੇ ਜ਼ਿਕਰ ਕਿਹੜੇ ਚਿਹਰੇ ਤੇ ਗੁਲਾਬ ਖਿੜੇ ਪੈਣ ਤੇ ਕਿੱਥਾਂ ਨਹੂਸਤ ਪਈ ਵਸਦੀ ਏ ਕਿਆ ਖਿਆਮ ਇੱਕ ਜਵਾਨ ਨਿਕਲੇ ਨਕਾਬ ਆਈ ਚਿਹਰੇ ਤੇ ਘੋੜਾ ਭਜਾਈ ਵੇਂਦੇ 2,10,000 ਲਸ਼ਕਰ ਆਈ ਸ਼ਾਮ ਦਾ 90,000 ਫੌਜ ਆਈ ਤੇ ਮੌਲਾ ਅਲੀ ਦੀ 3,00,000 ਬੰਦਾ ਦੇ ਦਾ ਪਏ ਇਹ ਕਿਹੜਾ ਜਰੀਓ ਸੀ ਚਿਹਰਾ ਹੀ ਸਾਹਮਣੇ ਕੋਈ ਨਹੀਂ ਮਾਹੌਲ ਮਾਰੀ ਵੇਂਦੇ ਤੇ ਘੋੜੇ ਫੈਦੇ ਤੇ ਇਹ ਤਲਵਾਰ ਹੀ ਨੇ ਉਹ ਜਵਾਨ ਫਿਰੇਂਦਾ ਦੇ ਬਈ ਵੇ ਅਬੂ ਸ਼ਾਸਾ ਦੇ ਨੇੜੇ ਆਏ ਬਿਜਲੀ ਚਮਕੀ ਏ ਜਵਾਨ ਪਿੱਛਾ ਥੀ ਕੇ ਖੜ ਗਏ ਕਿਆ ਕਿਆ ਬਿਜਲੀ ਚਮਕੀ ਗਏ ਜਵਾਨ ਪਿੱਛਾ ਥੀ ਗਏ ਦੁਹਾਏ ਮੁਲਕਾਂ ਦੇ ਲਸ਼ਕਰ ਹੈਰਾਨ ਹਨ ਮਾਰਿਆ ਨਹੀਂ ਸੀ ਜੇ ਤਾਈ ਉਹ ਹੱਕਾਂ ਨੇ ਦਿੱਤੀ ਹੈ ਜਵਾਨ ਅਬੂ ਸ਼ਾਸਾ ਦੇ ਘੋੜੇ ਕੋ
ਗਿੱਟ ਕਰ ਦਿੱਤੀ ਅਸੀਂ ਨਾ ਘੋੜਾ ਜੋ ਟੁਰੇ ਅੱਧਾ ਪੋਸ਼ਾ ਸਾਈਡੇ ਵੰਜ ਪਏ ਅੱਧਾ ਇੱਡੇ ਵੰਜ ਪਏ ਅੱਲਾਹ ਅੱਲਾਹ ਜੋ ਸਮਝੇ ਯਾਨੀ ਏਡੀ ਤੇਜ਼ੀ ਨਾਲ ਹਮਲਾ ਕੀਤੇ ਸੀ ਭਾਵੇਂ ਲਸ਼ਕਾਰਾ ਹਰ ਕਹੀਂ ਡਿੱਠੇ ਵਾਰ ਦਾ ਪਤਾ ਹੀ ਨਹੀਂ ਲੱਗਾ ਜਲੇਡੂ ਆਥੀ ਕੇ ਠੱਠੇ ਕੱਬਰ ਅਸ਼ਕਰ ਅਮੀਰ ਅਲ ਮੋਮਿਨੀਨ ਅਲੀ ਦੇ ਲਸ਼ਕਰ ਜਵਾਬ ਆਈ ਅੱਲਾਹ ਅਕਬਰ ਇਹਨੂੰ ਦੁਰਨ ਵਾਲੇ ਅੱਲਾਹ ਅਕਬਰ ਦਾ ਨਾਰਾ ਮੁੱਕੇ ਫੱਕਾ ਸ਼ਫਨ ਨਕਾਬਾਨ ਵਜੇ ਹੀ ਇਹਦਾ ਕਮਰ ਬਨੀ ਹਾਸ਼ਿਮ ਅਬੁਲ ਫਜ਼ਲ ਅਲ ਅਬਾਸ ਲਗੇ ਤੇ ਨਹੀਂ ਲਗੇ ਜ਼ਮੀਰ ਸਾਹਿਬ ਨਾ ਤਾਂ ਜੁਮਲਾ ਰਹਿ ਗਏ ਸੁਣਾਵਾਂ ਜਾਂ ਉਧਾਰ ਕਰਾਂ ਜਲੇ ਦੁਹਾਂ ਲਸ਼ਕਰਾਂ ਕੋ ਪਤਾ ਲੱਗੇ ਨਾ ਜੋ ਅੱਬਾਸ ਹੈ ਤੇ ਉਵੇਲੇ ਅਜਾ ਉਮਰ 14 ਸਾਲ ਹੀ ਪੂਰੀ ਨਾ ਹੀ ਅੱਬਾਸ ਦੀ ਅਲੀ ਹੱਕਲ ਮਾਰੀਏ ਇਰਜੇ ਲਈਆ ਜਾਂ ਬੁਰਈਆ ਕਦਾ ਸਾਬਤ ਕਾਇਨ ਪਿੱਛਾ ਵੱਲਾ ਮੇਡਾ ਲਾਲ ਆਇੰਦਾ ਇਵੇਂ ਨਾ ਕਰੀ ਨਜ਼ਰ ਲਗਸੀਆ ਤੇ ਇਹੋ ਤਾਂ ਦੁਰਾੜ ਵਾਲੇ ਰੋਮਨ ਹੈ ਜੋ ਇਹੋ ਜਿਹੀ ਹੁਸੈਨ ਦੇ ਨਾਲ ਹਨ ਨਾ ਭੈਣ ਦੀ ਚਾਦਰ ਬੱਚੀ ਨਾ ਅਕਬਰ ਦਾ ਬਾਬਾ ਬੱਚਾ ਜੀ ਜੀ ਮੈਂ ਕੋਈ ਜਲਦੀ ਨਹੀਂ ਮੈਂ ਕਿ ਇਹੋ ਜਿਹੀ ਹੁਸੈਨ ਦੇ ਨਾਲ ਹੋਵੇ ਤੇ ਭੈਣ ਕੋ ਆਖਣਾ ਪਵੇ ਕੋਈ ਚਾਦਰ ਬਚਾਵਣ ਵਾਲਾ ਅੱਲਾਹ ਅਕਬਰ ਅੱਲਾਹ ਅਕਬਰ ਮੈਂ ਛੜੀ ਦੁਆਈ ਦੇ ਸਕਦਾ ਜੇ ਜਿਹੜੀ ਜਿਹੜੀ ਅੱਖੀ ਗਮ ਚ ਵਜ਼ੂ ਕਰਦੀ ਏ ਰੱਬ ਕਰੇ ਕੋ ਕਈ ਗਮ ਚ ਰੋਵਣਾ ਨਾ ਪਵੇ ਰਾਤ ਰੋਵਣ ਵਾਲਾ ਤੁਹਾਡੇ ਚ ਕਿਥਾਂ ਹੀ ਨਾ ਕਿਥਾਂ ਹੀ ਬੈਠੇ ਸਜਾਦ ਮੌਜੂਦ ਹੈ ਮੈਂ ਜਾ ਤਾਂ ਨਹੀਂ ਦੱਸ ਸਕਦਾ ਜੋ ਕਿੱਥਾਂ ਬੈਠੇ ਲੇਕਿਨ ਤਹਕੀਕ ਹੀ ਹੈ ਇਮਾਨ ਹੀ ਹੈ ਬੈਠੇ ਤੇ ਸ਼ਾਮ ਵਾਲੀ ਪਰਦੇ ਚ ਡੂ ਦੇ ਡੂ ਫਿਕਰ ਆਖਣ ਮੈਂ ਕੋਈ ਲੰਬਾ ਚੌੜਾ ਮੈਂ ਸਾਹਿਬ ਨਹੀਂ ਪੜ੍ਹਨਾ ਲੇਕਿਨ ਪਹਿਲੇ ਇੱਕ ਜੁਮਲਾ ਸੁਣ ਗਿਣੋ ਵੱਧ ਜਿਵੇਂ ਕਹਿੰਦੀ ਮਰਜ਼ੀ ਆਵੇ ਉਵੇਂ ਸੁਣੇ ਮੈਂ ਕਿਤਾਬਾਂ 'ਚ ਪੜ੍ਹੇ ਜਿੱਥਾਂ ਅਲੀ ਅਕਬਰ ਦੀ ਸ਼ਹਾਦਤ ਪੜ੍ਹੀ ਜੇ ਜਿਹੜੀ ਸੈਣ ਅਲੀ ਅਕਬਰ ਕੋ ਪਾਲੇ ਉਹ ਇੱਕ ਇੱਕ ਅਜ਼ਾਦਾਰ ਕੋ ਦੇ ਦੀਏ ਜੋ ਕੌਣ ਮੇਰੇ ਅਕਬਰ ਕੋ ਕਿਵੇਂ ਬੈਠਾ ਰੋਂਦੇ ਅੱਲਾਹ ਅਕਬਰ ਸੈਦਾਓ ਉਮਤਿਆਓ ਉੱਚੇ ਵੈਣ ਕਰਕੇ ਰੋਣ ਵਾਲਿਆਓ ਇਹ ਸ਼ਾਮ ਦੀ ਮਲਕਾ ਕੱਲ ਹੀ ਨਹੀਂ ਆਉਂਦੀ ਇੱਕ 4 ਸਾਲ ਦੀ ਬਤੂਲ ਹੀ ਨਾਲ ਆਉਂਦੀ ਹੈ ਮਾਸੂਮਾ ਸਾਰੇ ਮਸਾਏ ਫੁੱਫੀ ਦੀ ਝੋਲੀ ਵਿੱਚ ਬਹਿ ਕੇ ਸੁਣਦੀ ਹੈ ਅਕਬਰ ਦੀ ਸ਼ਹਾਦਤ ਹੀ ਬਹਿ ਕੇ ਬਾਬੇ ਦੀ ਸ਼ਹਾਦਤ ਹੀ ਬਹਿ ਕੇ ਅੱਲਾਹ ਜਾਣੇ ਮੁਕਾਣੀਆਂ ਵਜਾ ਕਿਆ ਜੂ ਹੀ ਅੱਬਾਸ ਦੇ ਮਸਾਇਬ ਸ਼ੁਰੂ ਥੀਂਦੇ ਸਕੀਨਾ ਫੁੱਫੀ ਦੀ ਝੋਲੀ ਛੋੜ ਕੇ ਔਰਤਾਂ ਦੇ ਅੱਗੋਂ ਆਖੜਦੀ ਹੈ ਹੇਕ ਹੇਕ ਮੁਕਾਣੀ ਕੋ ਦੇ ਦੀਏ ਕੌਣ ਮੇਰੇ ਚਾਚੇ ਕੋ ਕਿਵੇਂ ਬੈਠਾ ਰਹਿੰਦੇ ਅੱਲਾਹੁ ਅਕਬਰ
اللہ اللہ اکبر اللہ اکبر. مولا مکان قبول کری اور یقیناً وہی کو یہاں جان دیے جے کو پہلے قبولیت ملے. کربلا چونکہ عباس نہ چاہتا جو حسین مدینہ چھوڑے, اتائیں تلوار دے قبضے تے دربار ولی دے جہت آیا عباس دا, تے حسین بلا تے بھی اشارہ کیتا نہیں لڑنا. تے میں ایک ہی تھائی نہیں پڑھا جو کوئی کم حسین عباس کو دو واری آخیا ہوئے. ایک واری ظلم ودیا ہے عباس حساب لکھدا آیا, دل چ فضل دا بابا سوچیں داری آخر کر بلاتا سی میری واری بھی آسی. ایک ایک حساب گنسا ہوں جڑے رومن آئے جن سینے چ گوشت پتھر نہیں اندے کتے جملہ. عرب چ جتنے ہتھیار اویلے رواج ہا سارے عباس تن تے لائن جوشن زرہ مغفر خود بازو بند ساک بند ترکش تیر کمان نیزہ ڈھال تلوار دوڑ بنا لو لوہے چ بڈ کے عباس حسین دے سامنے آئے پیرے دے ہاتھ رکھے مولا اجازت ایویں پیرے کو سر تے حسین ڈٹھے زہرا دے لال دل چ سوچے یہ ایویں لگا گیا یہ تا 9 لاکھ کنو نہیں لاتا. اللہ اکبر مولا مکان قبول کری دل سوچے سے نہیں لاتا 9 لاکھ کنو. حسین اٹھے فکر سمجھ گئی نہیں سمجھے جو اتنے روسیں قبر چ روسیں حسین آتے میرا لال میرا زور کمر بڑی تیاری ہے لڑن دی. تو مولا جڑیا زبان تیرے سامنے گستاخ ہلیندیا رہن وہ زبان نہیں چھکنیا, جڑے سر تیرے سامنے چوین وہ سر نہیں لہامنے. ہن ڈوڑ میں تو مکانی آؤ فکرا سمجھائے ٹھڈا سا بھر کے بطول دا لالا دے علی دا خون بڑے جلالے چے نا بن مار جتنے مرضی آمنے ہتھیار تھوڑے ہم نہیں بیچ آ گئے. تیری تلوار ترٹ ویسی میرے کول بابے علی دی ذوالفقار ہے اے گھن ونج نہ ترٹ سی لاشاں دے پہاڑ لا دے سراں دے ٹبے لا دے. عباس حیران ہے کل رات تے رکیں دا حج نہ لڑ ہون کیا پیاہ دے رو کے حسین آدھے مری کمر دا دور سوچ کے ماری جتنے تین کربلا مارنن شام اچ اتنے زخم مری زینب کو آسن شام اچ اتنے بدلے مری بھیڑی کو دیمڑے پوسن. عباس خود لہے زیرا لہے آدھے میڈے ٹکڑے ہو وجن زہرا دیا دھیا زخمی نہ بس ہو گئی ہے تیری عبادت چھوڑے وہاں تھائی مگر کل وہ روسی جڑا ہو سی اج دا رومن چھڑا اوہی دا جڑا ہے. ایک فکر آخدا چونکہ آخری دم تک پچھڑا تساں عباس دی وفا کو سلام نہیں ودا کریں دے خود آل محمد دے بیڑھے چی ناز تھیندا عباس دی وفا تے بدرن میں نے میں تحقیق کی تھی کتاباں کھولیا وہ کیڑی وفا ہے عباس دی جہدے ہوتے بطول دیا دھیاں کوئی ناز ہے پتہ کیا ملے جہدے سینے گوشت ہے او میرے رکھے کربلا دا ہر شہید
ਤਰਾਏ ਦੀ ਦਾ ਤਸਾ ਜ਼ਰੂਰ ਹੈ, ਲੇਕਿਨ ਕੋਈ ਸ਼ਹੀਦ ਕਰਬਲਾ ਕਨੂੰ ਜੰਨਤ ਪਿਆਸਾ ਨਹੀਂ ਗਿਆ। ਕਿਉਂ? ਜੋ ਹੀ ਕੋਈ ਸ਼ਹੀਦ ਜਣਦਾ ਹੈ ਨਾ ਘੋੜੇ ਤੋਂ, ਹੁਸੈਨ ਦਾ ਨਾਨਾ ਕੌਸਰ ਦਾ ਜਾਮ ਦੇਦਾ, ਹਾਂ ਮੇਰੇ ਹੁਸੈਨ ਦਾ ਸਿਪਾਹੀ ਪਹਿਲੇ ਕੌਸਰ ਪੀ ਵੱਤ ਜੰਨਤ ਵਾਂਝ ਮੁਕਾਣੀ ਹੱਤਾ ਕਿ ਅਲੀ ਅਕਬਰ ਹੀ ਪੀਤੇ। ਇਹ ਅਲਮ ਦੀ ਕਸਮ ਮੈਂ ਇਵੇਂ ਪੜ੍ਹੇ, ਜਦੋਂ ਹੁਸੈਨ ਡਾੜੀ ਲਾਉਂਦੇ ਪੁੱਤਰ ਦੀ ਲਾਸ਼ ਤੇ ਅਕਬਰਾਂ ਦੇ, ਬਾਬਾ ਹੁਣ ਮੇਰੀ ਪਿਆਸ ਦੀ ਫਿਕਰ ਨਾ ਕਰੀ, ਕਿਉਂ ਵਿਚੜਾ ਹਾਜ਼ਰ ਜੱਦੀ ਰਸੂਲੁੱਲਾਹ ਸਕਾਨੀ ਬਿਕਾਸ ਰਵਾਓ, ਮੇਰਾ ਨਾਨਾ ਮੁਹੰਮਦ ਖੜੇ ਉਮਰ ਕੋ ਕੌਸਰ ਦਾ ਜਾਮ ਪਿਲਾਏ, ਅਕਬਰ ਹੀ ਪੀ ਗਿੱਦੇ। ਜਦ ਅੱਬਾ ਹੀ ਕਟਾ ਕੇ ਅੱਬਾਸ ਲੱਥੇ ਨਾ ਘੋੜੇ ਤੋਂ, ਰਸੂਲ ਜਾਮ ਚਾ ਕੇ ਟੁਰੇ, ਅੱਬਾਸ ਤੜਪ ਕਿਆ ਦੇ ਦੁੱਖੇ ਪਾਸੇ ਵਾਲੀ ਧੀ ਦੇ ਖਾਲੀ ਵੱਲਣ ਦਾ ਵਾਸਤਾ ਹੀ, ਮੈਂ ਕੋ ਕੌਸਰ ਦਾ ਜਾਮ ਨਾ ਦੇਵੀ, ਯੇ ਤਾਈ ਅਕਬਰ ਦਾ ਬਾਬਾ ਪਿਆਸਾ ਏ, ਜੇ ਤਾਈ ਹੁਸੈਨ ਨਾ ਪੀਵੇ ਮੈਂ ਕੌਸਰ ਨਹੀਂ। ਸ਼ਿਰਕਤ ਮੁਬੱਦਲ ਬਸ ਸਾਰੀ ਯੋਲੀ ਦਾ ਬਿਆਨ ਕਬੂਲ ਫਰਮਾ, ਜੋ ਔਲਾਦ ਔਲਾਦ ਜੋ ਮਕਰੂਦ ਤੰਗ ਦਸਨ ਤੰਗ, ਜੋ ਬਿਮਾਰੀ ਸ਼ਿਫਾ ਕਮਲ ਖੁਸੂਸ ਨਜ਼ਰ ਫਰਾਤ ਬਾਸ ਕੋ ਸਿਹਤ ਕਮਲ ਮਲਾ, ਜਮੀ ਮੋਮਿਨੀ ਮੋਮਿਨਾਤ ਦੇ ਜੋ ਹਾਜਾਤ ਪਾਦਾ ਅਦਲ ਸ਼ਰੀਅਤ ਨਜ਼ਦੀਕ ਜਾਇਜ਼ ਹਮਾਇਤ ਮਰਾਮ ਤੱਕ ਪਹੁੰਚਾ, ਸਾਡੀ ਲੱਖਾਂ ਦੁਆਵਾਂ ਦੀ ਇੱਕ ਦੁਆ ਹੈ ਸਾਰੇ ਵਾਰਿਸ ਦਾ ਜਲਦ ਜ਼ਹੂਰ ਫਰਮਾ। ਅੱਲਾਹੁਮਾ ਕੁੱਲ ਵਲੀ ਕਲ ਹੁਜਤ ਮਿਨ ਅਲ ਹਸਨ ਸਲਾਵਾਤੁਕ ਅਲੈਹਿ ਵਅਲਾ ਆਬਾਇਹਿ ਫੀ ਹਾਜ਼ਿਹਿ ਸਾਅਤ ਵਫੀ ਕੁੱਲ ਸਾਅਤ ਮਿਨ ਸਾਅਤ ਅਲ-ਲੈਲ ਵਨ-ਨਹਾਰ وليم وحافظ ومقاعد ومناصر ودليل ومعين حتى تسكنه أرضك طوعا وتمتعه فيها طويلا يا رب محمد وآل محمد أعجل فرج آل محمد ربنا تقبل منا وإنك أنت السميع العليم بجاه محمد وآله الطاهرين back.